ਭੇ ਕਿਰਪਾਲ ਸੁਆਮੀ ਮੇਰੇ ਜੀਉ। ਹੇ ਭਾਈ, ਜਿਨ੍ਹਾਂ ਮਨੁੱਖਾਂ ਉੱਤੇ ਮੇਰੇ ਸੁਆਮੀ ਪ੍ਰਭੂ ਜੀ ਦਿਆਵਾਨ ਹੁੰਦੇ ਹਨ, ਪਤਿਤ ਪਵਿੱਤ ਲਗ ਗੁਰ ਕੇ ਪੈਰੇ ਜੀਉ। ਉਹ ਮਨੁੱਖ ਗੁਰੂ ਦੀ ਚਰਨੀ ਲੱਗ ਕੇ ਪਹਿਲਾਂ ਵਿਕਾਰਾਂ ਵਿੱਚ ਡਿੱਗੇ ਹੋਏ ਹੁੰਦੇ ਵੀ ਸੁੱਚੇ ਆਚਰਣ ਵਾਲੇ ਬਣ ਜਾਂਦੇ ਹਨ। ਭ੍ਰਮ ਭੋ ਕਾਟ ਕੀਏ ਨਿਰਵੈਰੇ ਜੀਉ। ਗੁਰੂ ਉਹਨਾਂ ਦੇ ਅੰਦਰੋਂ ਮਾਇਆ ਦੀ ਭਟਕਣਾ ਦੂਰ ਕਰਕੇ, ਹਰੇਕ ਕਿਸਮ ਦਾ ਮਲੀਨ ਡਰ ਦੂਰ ਕਰਕੇ ਉਹਨਾਂ ਮਨੁੱਖਾਂ ਨੂੰ ਨਿਰਵੈਰ ਬਣਾ ਦਿੰਦਾ ਹੈ। ਗੁਰਮਨ ਕੀ ਆਸ ਪੁਰਾਈ ਜੀਉ। ਹੇ ਗੁਰੂ, ਤੂੰ ਹੀ ਮੇਰੇ ਮਨ ਦੀ ਵੀ ਸਿਮਰਨ ਦੀ ਆਸ ਪੂਰੀ ਕੀਤੀ ਹੈ। ਜਿਨ ਨਾਉ ਪਾਇਆ ਸੋ ਧਨਵੰਤਾ ਜੀਉ। ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਤਾਂ ਲੱਭ ਲਿਆ ਹੈ, ਉਹ ਧਨਾੜ ਬਣ ਗਿਆ। ਜਿਨ ਪ੍ਰਭ ਧਿਆਇਆ ਸੋ ਸੋਭਾਵੰਤਾ ਜੀਉ। ਜਿਸ ਮਨੁੱਖ ਨੇ ਪਰਮਾਤਮਾ ਦਾ ਸਿਮਰਨ ਕੀਤਾ, ਉਹ ਲੋਕ ਪਰਲੋਕ ਵਿੱਚ ਸੋਭਾ ਵਾਲਾ ਹੋ ਗਿਆ। ਜਿਸ ਸਾਧੂ ਸੰਗਤ ਤਿਸ ਸਭ ਸੁਕਰਣੀ ਜੀਉ। ਜਿਸ ਮਨੁੱਖ ਨੂੰ ਗੁਰੂ ਦੀ ਸੰਗਤ ਮਿਲ ਗਈ, ਉਸ ਦੀ ਸਾਰੀ ਸ੍ਰੇਸ਼ਟ ਕਰਨੀ ਬਣ ਗਈ। ਜਨ ਨਾਨਕ ਸਹਿਜ ਸਮਾਈ ਜੀਉ। ਹੇ ਦਾਸ ਨਾਨਕ ਆਖ, ਉਸ ਮਨੁੱਖ ਨੂੰ ਆਤਮਕ ਅਡੋਲਤਾ ਵਿੱਚ ਲੀਨਤਾ ਪ੍ਰਾਪਤ ਹੋ ਗਈ। ਗੌੜੀ ਮਹੱਲਾ ਪੰਜਵਾਂ ਮਾਝ। ਇਹ ਬਾਣੀ ਰਾਗ ਗੌੜੀ ਅਤੇ ਮਾਝ ਵਿੱਚ ਉਚਾਰਨ ਕੀਤੀ ਹੋਈ ਧੰਨ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਆਓ ਹਮਾਰੇ ਰਾਮ ਪਿਆਰੇ ਜੀਉ। ਹੇ ਮੇਰੇ ਪਿਆਰੇ ਰਾਮ ਜੀ, ਮੇਰੇ ਹਿਰਦੇ ਵਿੱਚ ਆਵਸੋ। ਰਹਿਣ ਦਿਨਸ ਸਾਸ ਸਾਸ ਚਿਤਾਰੇ ਜੀਉ। ਮੈਂ ਦਿਨ ਅਤੇ ਰਾਤ ਹਰੇਕ ਸਾਹ ਦੇ ਨਾਲ ਤੈਨੂੰ ਯਾਦ ਕਰਦਾ ਹਾਂ। ਸੰਤ ਦਿਓ ਸੰਦੇਸਾ ਪੈ ਚਰਨਾਰੇ ਜੀਉ। ਤੇਰੇ ਸੰਤ ਜਨਾਂ ਦੀ ਚਰਣੀ ਪੈ ਕੇ ਮੈਂ ਤੇਰੇ ਵੱਲ ਸੁਨੇਹਾ ਭੇਜ ਰਿਹਾ ਹਾਂ। ਤੁਧ ਬਿਨ ਕਿਤ ਬਿਧ ਤਰੀਐ ਜੀਉ। ਕਿ ਹੇ ਮੇਰੇ ਪਿਆਰੇ ਰਾਮ ਜੀ, ਮੈਂ ਤੇਰੇ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕਦਾ। ਸੰਗ ਤੁਮਾਰੇ ਮੈਂ ਕਰੇ ਆਨੰਦਾ ਜੀਉ। ਹੇ ਮੇਰੇ ਪਿਆਰੇ ਰਾਮ ਜੀ, ਤੇਰੀ ਸੰਗਤ ਵਿੱਚ ਰਹਿ ਕੇ ਹੀ ਮੈਂ ਆਨੰਦ ਮਾਣਦਾ ਹਾਂ। ਵਣ ਤਿਨ ਤ੍ਰਿਭਵਨ ਸੁਖ ਪਰਮਾਨੰਦਾ ਜੀਉ। ਸਾਰੀ ਬਨਸਪਤੀ ਵਿੱਚ ਅਤੇ ਤਿੰਨਾਂ ਭਵਨਾਂ ਵਾਲੇ ਸੰਸਾਰ ਵਿੱਚ ਤੈਨੂੰ ਵੇਖ ਕੇ ਮੈਂ ਪਰਮ ਸੁੱਖ ਪਰਮ ਆਨੰਦ ਅਨੁਭਵ ਕਰਦਾ ਹਾਂ। ਸੇਜ ਸੁਹਾਵੀ ਇਹ ਮਨ ਬਿਕਸੰਦਾ ਜੀਉ। ਮੇਰੇ ਹਿਰਦੇ ਦੀ ਸੇਜ ਸੋਹਣੀ ਬਣ ਗਈ ਹੈ, ਮੇਰਾ ਇਹ ਮਨ ਖਿੜ ਪਿਆ ਹੈ। ਭੇਕ ਦਰਸ਼ਨ ਇਹ ਸੁੱਖ ਲਹੀਐ ਜੀਉ। ਹੇ ਮੇਰੇ ਪਿਆਰੇ ਰਾਮ ਜੀ, ਤੇਰਾ ਦਰਸ਼ਨ ਕਰਕੇ ਇਹ ਆਤਮਕ ਸੁੱਖ ਮਿਲਦਾ ਹੈ। ਚਰਨ ਪਖਾਰ ਕਰੀ ਨਿਤ ਸੇਵਾ ਜੀਉ। ਹੇ ਮੇਰੇ ਰਾਮ ਜੀ, ਮਿਹਰ ਕਰ, ਮੈਂ ਤੇਰੇ ਸੰਤ ਜਨਾਂ ਦੇ ਚਰਨ ਧੋ ਕੇ ਉਹਨਾਂ ਦੀ ਸਦਾ ਸੇਵਾ ਕਰਦਾ ਰਹਾਂ। ਪੂਜਾ ਅਰਚਾ ਬੰਧਨ ਦੇਵਾ ਜੀਉ। ਇਹੀ ਮੇਰੇ ਵਾਸਤੇ ਦੇਵ ਪੂਜਾ ਹੈ, ਇਹੀ ਮੇਰੇ ਲਈ ਦੇਵਤਿਆਂ ਅੱਗੇ ਫੁੱਲਾਂ ਦੀ ਭੇਟ ਹੈ ਅਤੇ ਇਹੀ ਦੇਵਤਿਆਂ ਅੱਗੇ ਨਮਸਕਾਰ ਹੈ। ਦਾਸਨ ਦਾਸ ਨਾਮ ਜਪ ਲੇਵਾ ਜੀਉ। ਮੈਂ ਤੇਰੇ ਦਾਸਾਂ ਦਾ ਦਾਸ ਹੋ ਕੇ ਸਦਾ ਹੀ ਤੇਰਾ ਨਾਮ ਜਪਦਾ ਰਹਾਂ। ਬਿਨੋ ਠਾਕੁਰ ਪਹਿ ਕਹੀਐ ਜੀਉ। ਹੇ ਮੇਰੇ ਪਿਆਰੇ ਰਾਮ ਜੀ, ਤੇਰੇ ਸੰਤ ਜਨਾਂ ਦੇ ਪਾਸ ਮੈਂ ਬੇਨਤੀ ਕਰਦਾ ਹਾਂ ਕਿ ਮਾਲਕ ਪ੍ਰਭੂ ਪਾਸ ਮੇਰੀ ਇਹ ਬੇਨਤੀ ਆਖਣੀ। ਇੱਛ ਪੁੰਨੀ ਮੇਰੀ ਮਨ ਤਨ ਹਰਿਆ ਜੀਉ। ਹੇ ਭਾਈ, ਪਿਆਰੇ ਰਾਮ ਦੀ ਕਿਰਪਾ ਨਾਲ ਮੇਰੀ ਉਸਦੇ ਮਿਲਾਪ ਦੀ ਇੱਛਾ ਪੂਰੀ ਹੋ ਗਈ ਹੈ। ਮੇਰਾ ਮਨ ਆਤਮਕ ਜੀਵਨ ਵਾਲਾ ਹੋ ਗਿਆ ਹੈ। ਮੇਰਾ ਸਰੀਰ ਭਾਵ ਹਰੇਕ ਗਿਆਨ ਇੰਦਰਾ ਹਰਾ ਹੋ ਗਿਆ ਹੈ। ਦਰਸ਼ਨ ਭੇਖਤ ਸਭ ਦੁੱਖ ਪਰ ਹਰਿਆ ਜੀਉ। ਪਿਆਰੇ ਰਾਮ ਦਾ ਦਰਸ਼ਨ ਕਰਕੇ ਮੇਰਾ ਸਾਰਾ ਦੁੱਖ ਦੂਰ ਹੋ ਗਿਆ ਹੈ। ਹਰ ਹਰ ਨਾਮ ਜਪੈ ਜਪ ਤਰਿਆ ਜੀਉ। ਪਿਆਰੇ ਰਾਮ ਜੀ ਦਾ ਨਾਮ ਜਪ ਜਪ ਕੇ ਮੈਂ ਸੰਸਾਰ ਸਮੁੰਦਰ ਨੂੰ ਪਾਰ ਕਰ ਲਿਆ ਹੈ। ਇਹੋ ਅਜਰ ਨਾਨਕ ਸੁਖ ਸਹੀਐ ਜੀਉ। ਹੇ ਨਾਨਕ, ਉਸ ਪਿਆਰੇ ਰਾਮ ਜੀ ਦਾ ਦਰਸ਼ਨ ਕਰਕੇ ਇਹ ਇੱਕ ਐਸਾ ਸੁੱਖ ਮਾਣ ਲਈਦਾ ਹੈ ਜੋ ਕਦੇ ਘੱਟ ਹੋਣ ਵਾਲਾ ਨਹੀਂ ਹੈ।
गौड़ी माझ महला पंजवा। ये बाणी राग गौड़ी अते माझ विच उचारण की हुई धन गुरु अर्जन देव जी की बाणी है। सुन सुन साजन मन मित प्यारे जियो। हे मेरे प्यारे सज्जन प्रभु, हे मेरे मन दे मित्र प्रभु, मेरी बेनती ध्यान नाल सुन। मन तन तेरा एहो जियो भी बारे जियो। मेरा ये मन अते शरीर तेरा दिता होया है, मेरी ये जिंदगी तेरी दिती हुई है, मैं ये सब कुछ तेरे तो कुर्बान करता हाँ। विसर नाही प्रभ प्राण आधारे जियो। हे मेरी जिंद दे आसरे प्रभु, मैनू भुल ना, सदा तेरी सरनाई जियो, मैं सदा तेरी शरण प्यारा हाँ। जिस मिलिए मन जीवे भाई जियो। हे भाई जिस हरि प्रभु नू मिलिया आत्मक जीवन लाभ पैंदा है, गुर प्रसादी सो हर हर पाई जियो। ओ हरि प्रभु गुरु की कृपा नाल ही मिल सकदा है, सब किश प्रभ का प्रभ किया जाई जियो। हे भाई मेरा मन तन सब कुछ उस प्रभु दा दित्ता होया है, जगत दिया सारियां थावां प्रभु दिया ही हन, प्रभ को सद बल जाई जियो, मैं उस प्रभु तो सदा ही सद के जांदा हाँ। एहो निदान जपै वडभागी जियो। हे भाई परमात्मा दा ए नाम सारे पदार्था दा खजाना है, कोई भागा वाला मनुख ए नाम जपदा है, नाम निरंजन एक लिव लागी जियो। पवित्र स्वरूप प्रभु दे नाम नाल उस वटभागी मनुख दी लगन लग जांदी है, गुरपूरा पाया सब दुख मिटाया जियो। जिस वटभागी मनुख नू पूरा गुरु मिल पैंदा है, ओ हरेक किस्म दा दुख दूर कर लैंदा है। आठ पहर गुण गाया जियो। ओ अठे पहर उस प्रभु दी सिफसला दे गीत गांदा रहिंदा है, रतन पदार्थ हर नाम तुम्हारा जियो। हे मेरे प्यारे सज्जन प्रभु, हे हरि तेरा नाम कीमती पदार्था दा सोमा है, तू सच्चा साहो भगत वणजारा जियो। हे हरि तू सदा कायम रहन वाला उना रतन पदार्था दा साहूकार है, तेरा भगत उना रतन पदार्था दा वणज करन वाला है, हर तन रास सच वापारा जियो। हे हरि तेरा नाम तन तेरे भगत दा सरमाया है, तेरा भगत यही सदा ते रहन वाला वणज करदा है, जन नानक सद बल हारा जियो। हे दास नानक आख, हे हरि मैं तेरे तो अते तेरे भगतां तो सदा कुर्बान जांदा हाँ। राग गौड़ी मांझ महला पंजवां। ये बाणी राग गौड़ी अते मांझ विच उचारण कीती होई धन गुरु अर्जन देव जी की बाणी है। एक ओंकार सतगुर प्रसाद। अकाल पुरख एक है अते सतगुर की कृपा नाल मिलदा है, तू मेरा बहुमान करते तू मेरा बहुमान, हे करतार तू मेरे वास्ते फकर दी थां है, तू मेरा मान है, जोर तुम्हारे सुख वसा सच शब्द निशान रहाओ। हे करतार तेरे बल दे आसरे मैं सुख नाल वसदा हाँ, तेरी सदा तिर सिफसला दी बाणी मेरे जीवन सफर विच मेरे वास्ते राहदारी है, सबे गल्ला जातियां सुन के चुप किया, जी परमारतियां सारियां गल्ला सुन के समझदा भी है फिर भी प्रभाव नहीं करदा, कद ही सूरत ना लद्दियां माया मोहड़िया। हे करतार माया विच मोहया जीव कदे भी परमार्थ वाल ध्यान नहीं दिंदा। वाहिगुरु जी का खालसा वाहिगुरु जी की फतेह।